गल है कि एक तो सब तो वड्डी मंग जी है कि एस वाई एल तो बहुत रौला पै रहा हो हल्ला ओदे संबंध दे विच मैं समझदा कि असी सरकार तक वह गल लिजा सफल होए आ जिहड़ी गल अज तक सरकार कहती है कि सानू पता ही नहीं इस गल असी सरकार नू इह गल कही है कि यार एस वाई एल कोई मसले का हल नहीं है एवं राजनीति ना हो सही हल है शहर का जमना लिंक चैनल दे कम हो सेंटर दे उत्ते दबाव बनाया जाए और उस गल दे विच एक वधिया गल ये निकल के आई है कि पंजाब हरियाणे दीआं कुछ जथेबंदियां दी आगू साहिबान और सरकार नाल दोबारा बैठ के इन्होंने कहा भी आपां इहदा मतलब सलूशन लभ के असी सेंटर दे विच भी ते सुप्रीम कोर्ट च भी इह गल जोर नाल रखांगे कि शारदा जमना लिंक चैनल है जिहड़ा उहदे ते कम होना चाहीदा जिहड़ी मैं समझदा कि असी ठीक दिशा वल सरकारां नूं तोड़न दे विच इत्थों तक अज लगता भी सफलता वल नूं असी तुर रहे। अगला गल ये कि जेडे साडे मोर्चे शहीद होए ने लोग साडे योधे साडे लगातार लड़ाई लड़ी है जिन्होंने दिल्ली के अंदर उन्होंने काफी सारे परिवारों नौकरियां नहीं सी मिली बहुत सारे जेड़ा तेलंगाना सरकार वालों 3 लाख की सहायता दी सी नहीं सी मिली उहदे बारे सरकार ने कहा भी असी उन्होंने सारे दोबारा चिट्ठी ला के असी तेलंगाना सरकार वाल लैटर भेजदे हां ताकि वह भी सरकार किसानों मिल जाए जिहड़ियां नौकरियां उहदे प्रति डीसीआं दे कोलों अज इत्थे साडे बैठे टेलीफोन करके उन्होंने मंग लिया कि सारे दे सारे तुसीं मतलब सानूं दिओ कि किहड़े किहड़े जिले दे विच किहड़े किहड़े किसान बच्चे जिहड़े शहीदां दे बच्चे उह रहिंदे ने उन्हां नूं उन्होंने सानूं विश्वास दिवाया कि असीं छेती मतलब इहनूं नौकरियां दे दिआ। अगली गल सीगी कि स्मार्ट मीटर जिहड़े लग रहे ने प्रीपेड मीटर लग रहे ने चर्चा बहुत लंबी चौड़ी होई साडा इह सीगा कि इह बिजली शोध बिल 2020 का ही बदलवा रूप है और असी इहदा विरोध करते हैं। काफी चर्चा तो बाद अखीर सरकार इस गल ते आई सरकार ने आदेश दिते आ पावरकॉम नूं कि अगे तो मतलब ये मीटर लाने बंद करो जिनी देर तक तुहानूं पंजाब सरकार नहीं कहती किसी किसान दे किसी मजदूर दे किसी दुकानदार दे प्रीपेड मीटर नहीं लगा। अगली गल फसलों के मुआवजे की गल चली सी फसलां दा मुआवजा पिछले समय तो अज तो 2 साल पहला जिहड़ा लोकां दा नरमा मरिया उदू बाद पिछले सालां दे विच लंपी स्किन दे नाल जानवर मरे उस तो वखरा तुसीं देखिया कि झोना जिहड़ा 1.5 लाख एकड़ रकबा चाइना वायरस नाल मरिया उह सारा उस तो बाद कणक दी फसल दा नुकसान होया उह सारे नूं लै के जिहड़ा हुण हड़ां दे नाल नुकसान होया इह सारे नूं लै के साडा इस भी किसानां दा इह मुआवजा जो साडे नाल कमिटमेंट कीती सी साडे वख वख अंदोलनां दे दौरान उहदे मुताबिक तुरंत सरकार इहनूं मतलब जारी करे उहदे च उहनां ने फिर इही कीता कि डिप्टी कमिश्नरां तों इह मंगिआ कि दसो सानूं रिकॉर्ड भेजो किहड़े किहड़े इलाके कित्थों कित्थों रहि गए तां कि उहनां किसानां नूं असीं मुआवजा दुबारा मतलब पूरा करके कंप्लीट करके दे सकीए। इक वड्डी लड़ाई सीगी जिहड़ा पराली दा इशू वड्डा सीगा पराली का बहुत वड्डा इशू है साडी लड़ाई है सरकार नाल इस गल दे उत्ते कि जिन्नी देर तक किसानां नूं एएनबी वाली सिर्फ नैचुरल ग्रीन ट्रिब्यूनल दे फैसले मुताबिक बनदी मदद नहीं दित्ती जांदी और जिहड़ी सुप्रीम कोर्ट दे मुताबिक 100 रुपया प्रति क्विंटल इंसेंटिव नहीं दित्ता जांदा ओनी देर तक किसी किसान नूं सजा करनी किसी किसान नूं पराली दा सड़न तों रोकना ਇਹ ਸਰਕਾਰ ਦੀ ਸ਼ਰਮ ਧੱਕੀ ਛਾਈ ਹੈ ਜਿਹਦੇ ਖਿਲਾਫ਼ ਅਸੀਂ ਲੜਾਈ ਜਾਰੀ ਰੱਖਾਂਗੇ ਅਸੀਂ ਨਹੀਂ ਔਰ ਉਹਨਾਂ ਵੱਲੋਂ ਵਾਰ ਵਾਰ ਸੀਗਾ ਕਿ ਸਾਡੀ ਮਜਬੂਰੀ ਹੈ ਸਾਨੂੰ ਸੁਪਰੀਮ ਕੋਰਟ ਖਿੱਚਦਾ ਹੈ ਲੇਕਿਨ ਸਾਡੀ ਇਹ ਹੈ ਕਿ ਸਾਡੇ ਕਿਸਾਨ ਇਸ ਕਾਰਨ ਕਰਕੇ ਮਰ ਰਹੇ ਨੇ ਔਰ ਤਾਜ਼ੀ ਰਿਪੋਰਟ ਤੁਹਾਡੇ ਪ੍ਰੈਸ ਦੇ ਸਾਹਮਣੇ ਮੈਂ ਮੇਰੇ ਕੋਲ ਆ ਗਈ ਹੋਣੀ ਤੁਹਾਨੂੰ ਤਾਂ ਸਾਨੂੰ ਵੱਧ ਪਤਾ ਹੈ ਕਿ ਬਠਿੰਡੇ ਡਿਸਟ੍ਰਿਕਟ ਦੇ ਵਿੱਚ ਪਰਸੋਂ ADC ਪਿੰਡ ਪੂਰਾ ਗੁਰੂ ਕੋਠਾ ਗੁਰੂਕਾ ਉੱਥੇ ਗਿਆ ਲੜਕੀ ADC ਉੱਥੇ ਗਈ ਆਪਦਾ ਪੂਰਾ ਅਮਲਾ ਪਹਿਲਾਂ ਲੈ ਕੇ ਸਿਰਫ 6 ਕਿਨਾਲਾ ਜ਼ਮੀਨ ਦਾ ਮਾਲਕ ਹੈ ਕਿਸਾਨ ਗੁਰਦੀਪ ਸਿੰਘ ਜਿਹਨੂੰ ਧਮਕਾਇਆ ਗਿਆ ਕਿ ਤੇਰੇ ਤੇ ਮੁਕੱਦਮਾ ਦਰਜ ਕਰ ਦਿਆਂਗੇ ਔਰ ਉਹਨੂੰ ਧਮਕਾਉਣ ਤੋਂ ਬਾਅਦ ਉਹ ਸੁਸਾਈਡ ਕਰ ਗਿਆ। ਸਾਡੀ ਮੰਗ ਹੈ ਇੱਥੇ ਵੀ ਮੰਗ ਹੈ ਸਾਡੀ ਅੱਗੇ ਵੀ ਮੰਗ ਰਹੇਗੀ ਕਿ ਜਿੰਨੀ ਦੇਰ ਤੱਕ ਉਸ DC ਤੇ ADC ਤੇ ਉਹਦੇ ਖਿਲਾਫ ਮੁਕੱਦਮਾ ਦਰਜ ਨਹੀਂ ਹੁੰਦਾ ਅਸੀਂ ਵੱਡੀ ਲੜਾਈ ਲੜਾਂਗੇ ਸਾਨੂੰ ਜਿੱਡੀ ਮਰਜ਼ੀ ਲੜਾਈ ਲੜਨੀ ਪਊਗੀ ਕਿਉਂਕਿ ਜੇਕਰ ਇੱਕ ਹੁਣ ਤੁਸੀਂ ਸਾਰੇ ਪ੍ਰੈਸ ਵਾਲੇ ਵੀ ਖੜੇ ਹੋ ਤੁਸੀਂ ਨੋਟ ਕਰ ਲਿਓ ਹੁਣ ਗੱਲ ਨੂੰ ਜਿੱਦੇ ਇੱਕ ਕਿਸਾਨਾਂ ਦੇ ਗਰੁੱਪ ਨੇ ਜਾਂ 5-7-10 ਕਿਸਾਨਾਂ ਨੇ ਇਕੱਠੇ ਹੋ ਕੇ ਇੱਕ ਅਧਿਕਾਰੀ ਤੋਂ ਅੱਕ ਲਵਾਈ ਸੀ
ਉਹਦਾ ਬੜਾ ਹੋ ਹੱਲਾ ਹੋਇਆ ਸੀ, ਬੜਾ ਰੌਲਾ ਪਿਆ ਸੀ, ਆਹ ਕਿਧਰਲੀ ਚੰਗੀ ਗੱਲ, ਆਹ ਕਿਧਰਲੀ ਠੀਕ ਗੱਲ ਹੈ। ਤੇ ਅੱਜ ਕਿਸਾਨ ਇੱਕ ਇਹਨਾਂ ਤੋਂ ਜਾਇਆ, ਇਹਨਾਂ ਦਾ ਧਮਕਾਇਆ, ਸੁਸਾਈਡ ਕਰ ਗਿਆ, ਉਹਦੇ ਬੱਚਿਆਂ ਦਾ ਕੀ ਹਾਲ ਹੈ? ਔਰ ਸਰਕਾਰ ਨੇ ਇੱਥੋਂ ਤੱਕ ਵੀ ਕੀਤਾ ਉਹਦੇ ਚ ਕਿ ਉਹਦੇ ਪਰਿਵਾਰ ਨੂੰ ਦਬਾ ਕੇ ਧਮਕਾ ਕੇ 2 ਲੱਖ ਦਾ ਲਾਲਚ ਦੇ ਕੇ, ਜਦੋਂ ਕਿ ਖੁਦਕੁਸ਼ੀ ਦਾ ਵੈਸੇ ਹੀ 5 ਲੱਖ ਦਿੰਦੀ ਹੈ ਸਰਕਾਰ, ਇਹਨਾਂ ਨੇ 2 ਲੱਖ ਰੁਪਈਆ ਉਸ ਪਰਿਵਾਰ ਨੂੰ ਦੇ ਕੇ ਡਰਾ ਕੇ ਧਮਕਾ ਕੇ ਰਾਤੋ ਰਾਤ ਪੋਸਟਮਾਰਟਮ ਕਰਿਆ। ਸਰ ਅੱਜ ਜਿਹੜੀਆਂ ਲੰਬੀ ਜੋੜੀ 5 ਘੰਟੇ ਬੈਠਕ ਚੱਲੀ, ਸੰਤੁਸ਼ਟ ਹੋ? ਨਹੀਂ, ਸੰਤੁਸ਼ਟ ਬਹੁਤ ਸਾਰੀਆਂ ਗੱਲਾਂ ਦੇ ਉੱਤੇ, ਮੈਂ ਤੁਹਾਨੂੰ ਇਹ ਗੱਲ ਦੱਸ ਕੇ ਗਿਆ ਸਰਕਾਰੀ ਵਾਲੇ ਸਿੱਧੇ ਨੇ ਅਜੇ, ਮਤਲਬ ਇਸ ਗੱਲ ਦੀ ਅਗਰ ਸਰਕਾਰ ਨੂੰ ਅਸੀਂ ਮੰਗ ਰੱਖੀਏ ਜ਼ੋਰਦਾਰ ਢੰਗ ਨਾਲ ਕਿ ਜਿੰਨੀ ਦੇਰ ਤੱਕ ਸਰਕਾਰ ਇਹਨਾਂ ਮਸਲਿਆਂ ਨੂੰ ਸਾਡਿਆਂ ਨੂੰ ਸਾਨੂੰ ਬਣਦੀ ਕੰਪਨਸੇਸ਼ਨ ਨਹੀਂ ਦਿੰਦੀ, ਕਿਸੇ ਕਿਸਾਨ ਦੇ ਉੱਤੇ ਕੋਈ ਪਰਾਲੀ ਸੰਬੰਧੀ ਪਰਚਾ ਦਰਜ ਕਰਨ, ਕਿਸੇ ਹੋਰ ਤਰ੍ਹਾਂ ਦੀ ਪਨਿਸ਼ ਕਰਨ ਦਾ ਰਾਈਟ ਨਹੀਂ ਰੱਖਦੀ ਸਰਕਾਰ, ਇਹਦੇ ਤੋਂ ਪਿੱਛੇ ਹਟੇ ਸਰਕਾਰ, ਹਜੇ ਤੱਕ ਜਿਹੜਾ ਰੁਕ ਲੱਗਦਾ ਇਹਦੇ ਤੋਂ ਪਿੱਛੇ ਹਟਣ ਵਾਲੀ ਕੋਈ ਬਹੁਤੀ ਵਧੀਆ ਗੱਲ ਸਰਕਾਰ ਦੀ ਇਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਸੀਗੀ। ਅੱਗੇ ਸਾਡੀ ਲੜਾਈ ਜਾਰੀ ਹੈ ਜੀ, ਕਿਉਂਕਿ ਜਿਹੜਾ ਸਹੀ ਮਾਇਨਿਆਂ ਦੇ ਵਿੱਚ ਅਗਰ ਪਰਾਲੀ ਦੇ ਇਸ਼ੂ ਦੇ ਉੱਤੇ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਠੀਕ ਢੰਗ ਨਾਲ ਪੱਖ ਰੱਖਦੀ, ਮੈਂ ਦਾਅਵੇ ਨਾਲ ਗੱਲ ਕਰਦਾ ਸੁਪਰੀਮ ਕੋਰਟ ਆਪਣੇ ਆਪ ਕਿਸਾਨਾਂ ਦੇ ਪੱਖ ਚ ਆ ਜਾਏਗੀ, ਕਿਉਂਕਿ ਸੁਪਰੀਮ ਕੋਰਟ ਨੇ ਤਾਂ ਕੱਲ੍ਹ ਦੀਆਂ ਟਿੱਪਣੀਆਂ ਚ ਕਿਹਾ ਵੀ ਕਿਸਾਨਾਂ ਨੂੰ ਸਜ਼ਾ ਦੇਣਾ ਕੋਈ ਹੱਲ ਨਹੀਂ ਹੈ, ਉਹਨਾਂ ਨੇ ਇਹ ਵੀ ਕਿਹਾ ਬਈ ਕਿਸਾਨ ਨੂੰ ਵਿਲੇਨ ਦਾ ਸਮਝਿਆ ਕਿ ਹਾਂ, ਇਹ ਵੀ ਕਿਹਾ ਵੀ ਕਿਸਾਨ ਨੂੰ ਵਿਲੇਨ ਬਣਾ ਰੱਖਿਆ। ਮੈਂ ਜਿਹੜੀ ਬੇਨਤੀ ਕਰਦਾ, ਦੇਖੋ ਪਿਛਲੇ ਦਿਨਾਂ ਚ ਤੁਸੀਂ ਤਾਂ ਮੇਰੇ ਨਾਲੋਂ ਜ਼ਿਆਦਾ ਇਹਨਾਂ ਗੱਲਾਂ ਦੀ ਨਿਗਾਹ ਰੱਖਦੇ, ਤੁਹਾਡੀ ਅੱਖ ਸਾਨੂੰ ਤੇਜ਼ ਹੁੰਦੀ ਹੈ, ਕਦੇ ਵੀ ਪੰਜਾਬ ਦੇ ਅੰਦਰ ਜਿਹੜੀ ਹਵਾ ਚੱਲਦੀ ਹੈ ਜਾਂ ਤਾਂ ਪੂਰਬ ਤੋਂ ਪੱਛਮ ਚੱਲਦੀ ਹੈ ਜਾਂ ਪੱਛਮ ਤੋਂ ਪੂਰਬ ਚੱਲਦੀ ਹੈ, ਕਦੇ ਉੱਤਰ ਤੋਂ ਦੱਖਣ ਹਵਾ ਚੱਲਦੀ ਨਹੀਂ ਦੇਖੀ। ਬਸ ਇੱਕ ਮਿੰਟ, ਦਿੱਲੀ ਪੰਜਾਬ ਦੇ ਦੱਖਣ ਚ ਜਦੋਂ ਹਵਾ ਹੀ ਨਹੀਂ ਦੱਖਣ ਵੱਲ ਨੂੰ ਗਈ ਤੇ ਸਾਡਾ ਧੂਆਂ ਚੱਲਿਆ ਕਿਵੇਂ ਚੱਲਿਆ, ਪਹਿਲੀ ਗੱਲ। ਦੂਜੀ ਗੱਲ, ਪੰਜਾਬ ਦੇ ਵਿੱਚ ਜਿਹੜਾ ਪੋਲਿਊਸ਼ਨ ਦੀ ਦਰ ਹੈ ਉਹ 150 ਫਿਰਦੀ ਆ, 200 ਫਿਰਦੀ, ਇਸ ਤੋਂ ਅਗਾਹ ਨਹੀਂ ਟੱਪਦੀ, ਤੇ ਦਿੱਲੀ ਦਾ ਪੋਲਿਊਸ਼ਨ ਆ ਜਿਹੜਾ ਉਹ ਚੱਲਿਆ ਗਿਆ 600 ਤੇ 700 ਤੇ, ਇਦੋਂ ਵੀ ਗਾ ਪਿਛਲੇ ਦਿਨਾਂ ਚ ਮੀਂਹ ਪਿਆ ਪੰਜਾਬ ਦੇ ਵਿੱਚ, ਇੱਕ ਡੱਕਾ ਪਰਾਲੀ ਦਾ ਉਹਨਾਂ ਦਿਨਾਂ ਚ 4-5 ਦਿਨ ਅੱਗ ਨਹੀਂ ਲੱਗੀ, ਹੁਣ ਉਹਨਾਂ ਦਿਨਾਂ ਦੇ ਵਿੱਚ ਹੀ ਆ ਗਈ ਦੀਵਾਲੀ। ਦੀਵਾਲੀ ਵਾਲੇ ਦਿਨ ਪੰਜਾਬ ਦੇ ਅੰਦਰ ਵੀ ਜਿਹੜਾ ਪੋਲੂਸ਼ਨ ਦੀ ਦਰ ਸੀਗੀ, ਜਿਹੜਾ ਪੋਲੂਸ਼ਨ ਦੀ ਸੀਮਾ ਸੀ ਉਹ 300 ਪਾਰ ਕਰ ਗਈ ਅੱਖਾਂ ਦੇ ਸਾਹਮਣੇ ਸਾਡੀ, ਔਰ ਦਿੱਲੀ ਦੇ ਅੰਦਰ 900 ਪਾਰ ਕਰ ਗਈ। ਇਹਨਾਂ ਦਿਨਾਂ ਚ ਕਿਸਾਨ ਨੇ ਕਿਹੜਾ ਧੂਆਂ ਕੀਤਾ? ਸੋ ਅਸਲ ਕਾਰਨ ਆ ਜਿਹੜੇ ਉਹਨਾਂ ਵੱਲ ਸਰਕਾਰ ਜਾਵੇ। ਮੁੱਖ ਮੰਤਰੀ ਨੇ ਕਿਹਾ ਕਿ ਧਰਨਾ ਨੈਸ਼ਨਲ ਹਾਈਵੇ ਨਾ ਰੁਕੋ, ਅਗਰ ਕਰਨਾ ਤਾਂ ਮੇਰੇ ਘਰ ਦੇ ਮੂਹਰੇ ਕਰਨਾ। ਚਲੋ ਬੇਨਤੀ ਇਹ ਆ ਕਿ ਜਿਹੜੇ ਘਰ ਦੇ ਮੂਹਰੇ ਦੇ ਕੇ ਬੈਠ ਗਏ ਉਹਨਾਂ ਨੂੰ ਕੀ ਦੇਤਾ ਮੁੱਖ ਮੰਤਰੀ ਜੀ ਨੇ? ਅਗਰ ਸੜਕਾਂ ਰੋਕਣਾ ਸਾਡਾ ਕੋਈ ਚਾਅ ਨਹੀਂ ਹੁੰਦਾ, ਕਦੇ ਵੀ ਸੜਕਾਂ ਤੇ ਅਸੀਂ ਨਹੀਂ ਜਾਣਾ ਚਾਹੁੰਦੇ। ਇਹ ਤਾਂ ਠੀਕ ਹੈ ਕਿ ਸਾਡੇ ਮੁੱਖ ਮੰਤਰੀ ਜੀ ਬੜੇ ਖਿਡਾਰੀ ਨੇ ਇਹਨਾਂ ਗੱਲਾਂ ਨੂੰ, ਲੋਕਾਂ ਦੇ ਵਿੱਚ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਲੋਕਾਂ ਨੂੰ ਅੰਦੋਲਨਕਾਰੀਆਂ ਦੇ ਖਿਲਾਫ ਕਰਨ ਵਾਲੀਆਂ ਗੱਲਾਂ ਨੂੰ ਪਤਾ ਹੈ ਕਿ ਰਾਹ ਕੀ ਰੋਕੇ ਹੁੰਦੇ, ਲੇਕਿਨ ਇਹ ਵੀ ਜ਼ਰੂਰ ਹੈ ਉਹਨਾਂ ਨੇ ਤਾਂ ਕਿਹਾ ਨਾ ਵੀ ਕਿਸੇ ਦਿਨ ਤੁਸੀਂ ਵੇਖਿਓ ਕਿਤੇ ਤੁਹਾਡੇ ਨਾਲ ਧਰਨੇ ਤੇ ਬਹਿਣ ਵਾਲੇ ਲੋਕ ਹੀ ਨਾ ਰਹਿਣ। ਤੇ ਇਹ ਵੀ ਮੈਂ ਕਹਿੰਦਾ ਜੇ ਇਸੇ ਤਰੀਕੇ ਨਾਲ ਸਰਕਾਰ ਚਲੀ ਗਈ ਨਾ ਤੇ ਹੋ ਸਕਦਾ ਘਰ ਘਰ ਦਾ ਬੰਦਾ ਮਤਲਬ ਧਰਨੇ 'ਚ ਬੈਠਣ ਲਈ ਤਿਆਰ ਹੋ ਜਾਏ, ਜਿਸ ਤਰੀਕੇ ਦੇ ਨਾਲ ਸਰਕਾਰ ਦੀਆਂ ਪੋਲਿਸੀਆਂ ਚੱਲ ਰਹੀਆਂ। ਠੀਕ ਹੈ, ਅਗਲੀ ਗੱਲ ਭਾਰਤ ਮਾਲਾ ਪ੍ਰੋਜੈਕਟ। ਦੇਖੋ ਅਸੀਂ ਇਹ ਕਹਿੰਦੇ ਹਾਂ ਕਿ ਭਾਰਤ ਮਾਲਾ ਪ੍ਰੋਜੈਕਟ ਦੀ ਪੰਜਾਬ ਨੂੰ ਲੋੜ ਨਹੀਂ, ਪੰਜਾਬ ਦਾ ਹਰ ਸ਼ਹਿਰ ਹਰ ਕਸਬਾ ਕਿਸੇ ਨਾ ਕਿਸੇ ਸੜਕ ਨਾਲ ਜੁੜਿਆ ਹੋਇਆ, ਪਰ ਫਿਰ ਵੀ ਮੈਂ ਕਹਿੰਦਾ ਵੀ ਜੇ ਕਰਨਾ ਹੈ ਤਾਂ 70% ਜਿਹੜਾ ਲੈਂਡ ਐਕੁਜੀਸ਼ਨ ਐਕਟ 2013 ਦਾ ਹੈ ਉਹ ਇਹ ਕਹਿੰਦਾ ਹੈ, ਉਹਦੀ ਗਾਈਡਲਾਈਨ ਹੈ ਕਿ 70% ਕਿਸਾਨਾਂ ਦੀ ਸਹਿਮਤੀ ਤੋਂ ਬਿਨਾਂ ਉਹ ਜ਼ਮੀਨ ਨਹੀਂ ਲਈ ਜਾ ਸਕਦੀ। ਅਗਰ ਜੇ ਲੈਣੀ ਆ ਤਾਂ ਉਹ 70% ਕਿਸਾਨਾਂ ਨੂੰ ਸਹਿਮਤ ਕਰ ਲਓ। ਇੱਥੋਂ ਤਿੱਕਰ ਹੋ ਗਿਆ ਕਿ ਲੁਧਿਆਣੇ ਦੇ ਅੰਦਰ ਇਦੂ ਗਾਹ ਕਪੂਰਥਲਾ ਦੇ ਅੰਦਰ ਕੁਝ ਲੋਕਾਂ ਦੀ ਜ਼ਮੀਨ ਦੇ ਉੱਤੇ ਕੱਲ੍ਹ ਸਵੇਰ ਤੋਂ ਲੈ ਕੇ ਅੱਜ ਸਵੇਰ ਤੋਂ ਕੀ ਚੱਲ ਰਿਹਾ, ਬਲਡੋਜ਼ਰ ਚੱਲ ਰਹੇ ਨੇ, ਔਰ ਉਹ ਜ਼ਮੀਨਾਂ ਦੇ ਉੱਤੇ ਵੀ ਬਲਡੋਜ਼ਰ ਚਲਾਦੇ ਜਿਨ੍ਹਾਂ ਦਾ ਹਜੇ ਤੱਕ ਰਿਵਾਰਡ ਹੀ ਨਹੀਂ ਹੋਇਆ। ਕਿੱਡੀ ਬਦਕਿਸਮਤੀ ਆ, ਕਿੰਨੀ ਧੱਕੇਸ਼ਾਹੀ ਹੈ ਸਰਕਾਰ ਦੀ। ਔਰ ਅਸੀਂ ਕੀ ਕਿਹਾ ਸਰਕਾਰ ਨੂੰ, ਅਸੀਂ ਕਹਿੰਦੇ ਵੀ ਦੀ ਲੋੜ ਨਹੀਂ ਪਹਿਲੀ ਤਾਂ ਗੱਲ, ਦੂਜੀ ਗੱਲ ਹੈ ਜੇ ਕਰਨਾ ਹੈ ਤਾਂ ਕਿਸਾਨ ਨੂੰ ਬਣਦੀ ਕੀਮਤ ਮੁਆਵਜ਼ਾ ਦਿੱਤਾ ਜਾਏ, ਇੱਕ ਗੱਲ। ਅਗਲੀ ਗੱਲ ਹੈ ਕਿ ਦੇਖੋ ਪਿਛਲੇ ਦਿਨਾਂ ਚ ਸਾਡੇ ਜਦੋਂ ਹੜ੍ਹ ਆਏ ਨਾ, ਮੁੱਖ ਮੰਤਰੀ ਜੀ ਦਾ ਇੱਕ ਬਿਆਨ ਆਇਆ ਸੀ, ਉਹ ਕਹਿੰਦੇ ਹੜ੍ਹ ਇਸ ਕਰਕੇ ਆਏ ਲੋਕਾਂ ਨੇ ਸਹੀ ਜਿਹੜਾ ਅਸਲ ਵਹਾ ਸੀ, ਕੁਦਰਤੀ ਵਹਾ ਸੀ, ਉੱਥੇ ਬਿਲਡਿੰਗਾਂ ਖੜੀਆਂ ਕਰ ਲਈਆਂ, ਰੋਕ ਲਏ, ਇਹ ਕਿਹਾ ਸੀ। ਹੁਣ ਮੇਰੀ ਬੇਨਤੀ ਹੈ ਵੀ ਜਿਹੜੀਆਂ ਹਾਈਵੇ ਨਿਕਲ ਰਹੇ ਨੇ
ਇਹ ਕੁਦਰਤੀ ਵਹਾਅ ਨੂੰ ਆਪਣੇ ਆਪ ਹੀ ਰੋਕ ਰਹੇ ਆ ਔਰ ਇਹ ਵੱਡਾ ਨੁਕਸਾਨ ਕਰਨਗੇ ਪੰਜਾਬ ਦਾ। ਇਸ ਕਰਕੇ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜੇ ਤੁਹਾਨੂੰ ਜਮਾ ਨਹੀਂ ਸਕਦਾ ਤੁਸੀਂ ਅਡਾਨੀਆਂ ਦੇ ਮੂਹਰੇ ਉਹਨਾਂ ਕਾਰਪੋਰੇਟ ਲੋਕਾਂ ਦੇ ਮੂਹਰੇ ਝੁਕਦੀਆਂ ਸਰਕਾਰਾਂ ਤਾਂ ਫਿਰ ਇਹਦਾ ਇਹ ਕਰ ਲੈਣਾ ਕਿ ਸਾਰੇ ਨੂੰ ਪਿਲਰਸ ਦੇ ਉੱਪਰ ਬਣਾ ਕੇ ਲੈ ਜਾਣ ਤਾਂ ਕਿ ਸਾਡੇ ਕਿਸਾਨਾਂ ਦਾ ਜਿਹੜਾ ਇੱਧਰ ਉੱਧਰ ਜਾਣ ਆਉਣਾ ਹੈ ਉਹ ਵੀ ਚੱਲਦਾ ਰਹੇ ਜਾਰੀ ਰਹੇ, ਸਾਡਾ ਪਾਣੀ ਦੀ ਸਪਲਾਈ ਉੱਧਰ ਉੱਧਰ ਹੀ ਜਾਰੀ ਰਹੇ ਤਾਂ ਜਦੋਂ ਹੜ੍ਹ ਆਉਣਾ ਉਦੋਂ ਵੀ ਸਾਡਾ ਮਤਲਬ ਪੰਜਾਬ ਦਾ ਇਲਾਕਾ ਪ੍ਰਭਾਵਿਤ ਨਾ ਹੋਵੇ। ਫਾਈਨਲ ਹੁਣ ਤੁਸੀਂ ਕਰੋਗੇ ਕੀ, ਪ੍ਰੋਟੈਸਟ ਕਰਨਾ ਹੈ ਜਾਂ ਦੁਬਾਰਾ ਮੀਟਿੰਗ ਹੋਏਗੀ, ਕੀ ਹੋਏਗੀ? ਹਾਂ, ਮੈਂ ਇੱਕ ਗੰਨੇ ਵਾਲਾ ਇਸ਼ੂ ਦੱਸ ਦਿੰਦਾ। ਗੰਨੇ ਦਾ ਇਸ਼ੂ ਚਰਚਾ ਹੋਈ, ਗੰਨੇ ਦੇ ਇਸ਼ੂ ਦੇ ਉੱਤੇ ਬਹੁਤ ਖੁੱਲ੍ਹ ਕੇ ਚਰਚਾ ਹੋਈ ਕਿਉਂਕਿ ਪਿਛਲੇ ਸਮੇਂ ਜਿਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਇਹਨਾਂ ਦੇ ਐਕਸਪਰਟਾਂ ਨਾਲ ਬੈਠ ਕੇ ਅਸੀਂ ਸਪਸ਼ਟ ਕਰਤਾ ਸੀਗਾ, ਤਸੱਲੀ ਕਰਾਤੀ ਸੀ ਕਿ ਗੰਨੇ ਦੀ ਕੋਸਟ ਆਫ ਪ੍ਰੋਡਕਸ਼ਨ ਹੈ ਜਿਹੜੀ 470 ਰੁਪਈਏ ਹੈ, ਅੱਜ 380 ਰੁਪਈਏ ਰੇਟ ਦੇ ਕੇ ਸਰਕਾਰ ਕਿਵੇਂ ਕਹਿੰਦੀ ਹੈ ਕਿ ਕਿਸਾਨਾਂ ਦਾ ਉਹਦਾ ਘਰ ਭਰਪਾਈ ਹੋ ਰਹੀ ਹੈ। ਸਰਕਾਰ ਘੱਟੋ ਘੱਟ 500 ਰੁਪਈਆ ਕਿਸਾਨਾਂ ਨੂੰ ਦੇਵੇ, ਸਾਡੀ ਮੰਗ ਆ, ਮੰਗ ਪੱਤਰ ਚ ਲਿਖੀ ਸੀ। ਬਟ ਸਰਕਾਰ ਨੇ ਇੰਨੀ ਕੁ, ਕਿਉਂਕਿ ਅੱਜ ਸਾਡੀ ਜਿਹੜੀ ਮੀਟਿੰਗ ਸੀ ਨਾ ਉਹ ਸਬ ਕਮੇਟੀ ਨਾਲ ਸੀਗੀ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨਹੀਂ ਸੀ, ਸਾਡੀ ਮੰਗ ਨੂੰ ਉਹਨਾਂ ਨੇ ਮਤਲਬ ਸਮਝਿਆ, ਇਹ ਕਿਹਾ ਵੀ ਤੁਹਾਡੀ ਮੰਗ ਜਾਇਜ਼ ਹੈ, ਤੁਹਾਡੀ ਮੰਗ ਦੇ ਅਨੁਸਾਰ ਅਸੀਂ ਗੱਲ ਕਰਾਂਗੇ। ਅੱਜ ਮੀਟਿੰਗ ਹੋਣੀ ਹੈ, ਉਹਨਾਂ ਨੇ ਕਿਹਾ ਰਾਤ ਨੂੰ ਸਾਡੀ ਮਤਲਬ ਮੁੱਖ ਮੰਤਰੀ ਜੀ ਨਾਲ, ਉਹਦੇ ਵਿੱਚ ਕਰਕੇ ਅਸੀਂ ਤੁਹਾਨੂੰ ਮਤਲਬ ਤੁਹਾਨੂੰ ਅਸੀਂ ਇਹਦਾ ਅਨਾਊਂਸਮੈਂਟ ਕਰ ਦਿਆਂਗੇ। ਜਲੰਧਰ ਧਰਨਾ ਜਾਰੀ ਰਹੇਗਾ ਜਾਂ ਖਤਮ ਕਰ ਦਿੱਤਾ ਜਾਏਗਾ ਜਿਹੜਾ ਜਲੰਧਰ ਧਰਨਾ ਲੱਗਾ? ਹਾਂ, ਇੱਕ ਮਿੰਟ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਦਿਆਂ। ਹਜੇ ਗੰਨੇ ਦੇ ਸਬੰਧ ਚ ਮਿੱਲਾਂ ਚਲਾਉਣ ਦੇ ਉੱਤੇ ਸਾਡੀ ਕਾਫੀ ਚਰਚਾ ਹੋਈ ਹੈ। ਦੇਖੋ, ਇਹ ਮਿੱਲਾਂ ਨੂੰ ਮਿਲਰ ਹਰ ਵਾਰੀ ਲੇਟ ਕਰਦੇ ਆ, ਹਰ ਵਾਰੀ ਲੇਟ ਕਰਦੇ ਆ, ਉਹ ਲੇਟ ਕਰਦੇ ਕਰਦੇ ਇੰਨੀ ਲੇਟ ਕਰ ਜਾਂਦੇ ਕਿ ਕ੍ਰਸ਼ਿੰਗ ਜਾ ਕੇ ਲੇਟ ਹੋ ਜਾਂਦੀ ਹੈ। ਜਿੰਨੀ ਕ੍ਰਸ਼ਿੰਗ ਲੇਟ ਹੋਏਗੀ ਉਨਾ ਸਾਡੇ ਕਿਸਾਨ ਨੂੰ ਗਰਮੀਆਂ ਦੇ ਕਾਰਨ ਉਹਦਾ ਲੌਸ ਝੱਲਣਾ ਪੈਂਦਾ, ਵੇਟ ਕਰਦਾ, ਫਾਰਮਰ ਮਾਰਿਆ ਜਾਂਦਾ ਔਰ ਜਿਹੜਾ ਮਿਲਰ ਆ ਉਹ ਮੁਨਾਫੇ ਚਲਾ ਜਾਂਦਾ। ਔਰ ਇਸ ਗੱਲ ਨੂੰ ਲੈ ਕੇ ਸਾਡੀ ਮੰਗ ਸੀਗੀ ਕਿ ਇਹਨੂੰ ਤੁਰੰਤ ਚਾਲੂ ਕਰੋ, ਉਹਨਾਂ ਨੇ ਅੱਜ ਮਤਲਬ ਚਿੱਠੀ ਜਾਰੀ ਕੀਤੀ ਹੈ ਕਿ ਅਸੀਂ ਮਿੱਲਾਂ ਨੂੰ ਮਤਲਬ ਤੁਰੰਤ ਮਤਲਬ ਇਹਨਾਂ ਨੂੰ ਸਟਾਰਟ ਕਰ ਦਿੰਦੇ ਹਾਂ। ਔਰ ਜਿਹੜਾ ਧਰਨਿਆਂ ਦੀ ਗੱਲ ਹੈ ਉਹ ਮਤਲਬ ਸਾਡਾ ਧਰਨਾ ਜਿਹੜਾ ਹੈ ਉਹ ਅਗਰ ਸਰਕਾਰ ਸਾਡੀ ਮਨਸ਼ਾ ਦੇ ਮੁਤਾਬਕ ਸਾਡੀ ਭਾਵਨਾ ਮੁਤਾਬਕ ਕਰਦੀ ਹੈ ਤਾਂ ਵੈਲ ਐਂਡ ਗੁੱਡ, ਨਹੀਂ ਕਰਦੀ ਤਾਂ ਸਾਡਾ ਪ੍ਰੋਟੈਸਟ ਇਹਦੇ ਖਿਲਾਫ ਹੋ ਜਾਏਗਾ। ਜਲੰਧਰ ਵਾਲਾ ਕੰਟੀਨਿਊ ਰਹੇਗਾ? ਨਹੀਂ, ਜਿਹੜਾ ਜਲੰਧਰ ਵਾਲਾ ਹੈ, ਜਲੰਧਰ ਵਾਲਾ ਦੂਸਰੀ ਆਰਗੇਨਾਈਜੇਸ਼ਨ ਵੱਲੋਂ ਹੈ, ਉਹਦਾ ਮਤਲਬ ਸਾਡੇ ਨਾਲ, ਅਸੀਂ ਉਹਦੇ ਤੇ ਕੋਈ ਟਿੱਪਣੀ ਨਹੀਂ ਕਰ ਸਕਦੇ। ਅੱਗੇ ਗੱਲ ਇੱਕ ਹੋਰ ਸੀਗੀ, ਤਲਵਾੜਾ ਪੌਂਗ ਡੈਮ, ਉਹਦੇ ਬਿਲਕੁਲ ਜੜਾਂ ਦੇ ਵਿੱਚ ਮਾਈਨਿੰਗ ਹੋ ਰਹੀ ਹੈ। ਦੇਖੋ, ਇੰਨੀ ਉਚਾਈ ਤੇ ਪਾਣੀ ਖੜਾ ਹੈ, ਅਗਰ ਜਰਾ ਸਾ ਵੀ ਮਣੀ ਜੀ ਉੱਥੇ ਗਲਤੀ ਹੋ ਗਈ, ਰੱਤੀ ਭਰ ਵੀ ਗਲਤੀ ਹੋ ਗਈ ਤੇ ਪਾਣੀ ਲੀਕ ਹੋਣਾ ਸ਼ੁਰੂ ਹੋ ਗਿਆ ਤੇ ਪੂਰੇ ਪੰਜਾਬ ਨੂੰ ਡੋਬ ਦੇਗਾ। ਅਸੀਂ ਉਹਦੇ ਤੇ, ਪਰ ਉਹਦੇ ਤੇ ਇਹ ਵੀ ਜ਼ਰੂਰ ਹੋ ਗਿਆ, ਇਹਨਾਂ ਨੇ ਅੱਜ ਹੀ ਚਿੱਠੀ ਜਾਰੀ ਕਰਕੇ ਔਰ ਸਾਡੇ ਆਗੂਆਂ ਨੂੰ ਨਾਲ ਲੈ ਕੇ ਇਹ ਕਹਿਤਾ ਅਧਿਕਾਰੀਆਂ ਦੀ ਡਿਊਟੀ ਲਾਤੀ ਕਿ ਕੱਲ੍ਹ ਤੋਂ ਹੀ ਜਾ ਕੇ ਉਹਨੂੰ ਚੈੱਕ ਕਰੋ, ਉਹਨੂੰ ਰੋਕੋ ਜਿਹੜੀ ਮਤਲਬ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਇੱਕ ਆ ਖਰੜ ਦਾ ਵਿੱਚੋਂ ਗੰਦਾ ਪਾਣੀ ਹੈ ਜਿਹੜਾ, ਦੇਖੀਦਾ ਤੁਸੀਂ ਸਾਰੇ ਮੋਹਾਲੀ ਖਰੜ ਦੇ ਇਲਾਕੇ ਦੇ ਲੋਕ ਬੜੇ ਮਤਲਬ ਪਰੇਸ਼ਾਨ ਸੀ ਇਹਦੇ ਤੋਂ, ਗੰਦਾ ਪਾਣੀ ਲੋਕਾਂ ਦੇ ਖੇਤਾਂ ਜਾਂਦਾ ਸੀ। ਉਹਦੇ ਲਈ ਅੱਜ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਜਲਦੀ ਇਹਨੂੰ ਇੱਥੇ ਵਾਟਰ ਟ੍ਰੀਟਮੈਂਟ ਪੁਆਇੰਟ ਲਾ ਕੇ ਇਹਨੂੰ ਹੱਲ ਕਰ ਰਹੇ ਹਾਂ, ਕਰੀ ਜਾਂਦੇ, ਸਾਡਾ ਪ੍ਰੋਜੈਕਟ ਦੇ ਕੰਮ ਚੱਲ ਰਿਹਾ, ਲੇਕਿਨ ਸਾਡਾ ਇਹ ਸੀਗਾ ਕਿ ਤੁਰੰਤ ਪਾਣੀ ਨੂੰ ਰੋਕੋ ਇਹਨੂੰ। ਅਗਲੀ ਮੀਟਿੰਗ ਕਦੋਂ ਹੈ ਤੁਹਾਡੀ? ਮੀਟਿੰਗ ਤਾਂ ਲੜਕੇ ਮਿਲਦੀ ਹੁੰਦੀ ਹੈ, ਕੋਈ ਗੱਲਾਂ ਬਾਤਾਂ ਨਾਲ ਮੀਟਿੰਗ ਨਹੀਂ ਮਿਲਦੀ ਹੁੰਦੀ। ਇਹ ਸਾਡਾ 20 ਦੇ ਅੰਦੋਲਨ ਦੇ ਵਿੱਚ ਨਿਕਲੀ ਹੋਈ ਮੀਟਿੰਗ ਹੈ, ਕੋਈ ਸਾਨੂੰ ਮਤਲਬ ਭਾਈਚਾਰਕ ਤੌਰ ਤੇ ਦਿੱਤੀ ਹੋਈ ਮੀਟਿੰਗ ਨਹੀਂ ਹੈ। ਇੱਕ ਉਗਰਾਹਾ ਹੋਰੀ ਕਹਿ ਰਹੇ ਕਿ ਅਸੀਂ 26 ਨੂੰ ਆ ਰਹੇ ਹਾਂ, 27-28 ਨੂੰ ਨਾਲ ਜਾਓਗੇ? ਨਹੀਂ ਜਾਓਗੇ? ਨਹੀਂ, ਉਹ ਜਿਹੜੀਆਂ ਆਰਗੇਨਾਈਜੇਸ਼ਨਾਂ ਕਰ ਰਹੀਆਂ ਨੇ ਉਹ ਕਰ ਰਹੀਆਂ ਨੇ, ਉਹ ਐਸਪੀਐਮ ਦੂਸਰੇ ਦਾ ਪੋਲੀਟੀਕਲ ਘਿਰਾਣਾ ਮਤਲਬ ਉਹ ਪ੍ਰੋਗਰਾਮ ਦਿੱਤਾ ਹੋਇਆ, ਸਾਡੀ ਹਜੇ ਅਸੀਂ ਵਿਚਾਰ ਕਰਾਂਗੇ ਆਪਸ ਵਿੱਚ ਬੈਠ ਜਾਣਾ ਕਿ ਨਹੀਂ ਜਾਣਾ, ਅਸੀਂ ਚਰਚਾ ਕਰਾਂਗੇ। ਮੈਂ ਤਾਂ ਉਹੀ ਗੱਲ ਕਹਿ ਰਿਹਾ ਕਿ ਅਸੀਂ ਕੋਈ ਮਤਲਬ ਮੈਂ ਇਕੱਲਾ ਨਹੀਂ ਨਾ, ਸਾਡੀਆਂ 17-18 ਤਾਂ ਪੰਜਾਬ ਦੀਆਂ ਜਥੇਬੰਦੀਆਂ, ਕੁਝ ਹਰਿਆਣੇ ਦੀਆਂ, ਪੂਰੇ ਭਾਰਤ ਦੀਆਂ 70 ਦੇ ਕਰੀਬ ਜਥੇਬੰਦੀਆਂ ਜਿਹੜੀਆਂ ਐਸਕੇਐਮ ਨਾਨ ਪੋਲੀਟੀਕਲ ਚ ਹੈ, ਉਹਦਾ ਫੈਸਲਾ ਅਸੀਂ ਪੰਜਾਬ ਵਾਲੇ ਇਕੱਲੇ ਨਹੀਂ ਨਾ ਕਰ ਸਕਦੇ, ਉਹਦਾ ਸਾਰਿਆਂ ਨਾਲ ਬੈਠ ਕੇ ਕਰਾਂਗੇ ਕਿ ਕਿਵੇਂ ਕਰਨਾ, ਕਿੱਧਰ ਨੂੰ ਕਰ ਲਿਜਾਣਾ ਇਸ ਗੱਲ ਨੂੰ।